सीता भगवंता समगरी तुम राय सूतर तारी तुम ते हो ऐसो आज्ञाकारी गाता मेता तुम ही जानी दास सदा करबानी गे अरदास हमारी जियो पेंडा सब तेरा प्यारिया सब तेरी बड़ियाई कोई ना न जाने मेरा वाहे गुरु। महाराज जी दिव मूर्ति इस नगर दे विच बड़ी देर तो डेरा साहब की सेवा करा रहे ने। इन्हां दी कृपा दा सदका अज दूजा भंडारा तकरीबन महीने दे अंदर अंदर महापुरशां ने आपके गुरु लोगों की याद को ताजा किया है। भगत फरीद जी कहते हैं दिलों मुहब्बत जिन सही सचिया जिन मन होर मुख होर से कांडे कचिया रते इस खुदाई रंग दीदार के बिसरिया जिन्हां नाम ते भोए भार थीए आप लिए लड़दाए दर दरवेश से तिन धन जनेंदी माओ। यही जी महापुरशां नूं जन्म देण वाली मां नूं भी भगत फरीद जी ने धन कहा। तिन धन जनेंदी माओ आए सफल से इन्हां दा आउणा भी सफल है। आप तरे ने होर अनेकां लोकां नूं जगयासियों उतार रहे ने। आपकी पवित्र बाणी दे नाल परमेश्वर की बख्शी हुई नाम दा कणका उहदे विचों बड़ी निम्रता दे नाल इतनी साल हो गई मैनू आउंदे नूं बाहर भी मिलदे आ भंडारिया ते पर मैं कदे चेहरे ते इन्हां दे घबराहट नहीं देखी। जद भी मिलते ने हस के इन्नी निम्रता असी इन्हां दे बच्चियां वर्गियां साडे भी पैरां नूं बैठ गई। बड़ा कहीदा भी नहीं महाराज जी तुसीं बजुर्ग हो असी तुहाडे बच्चे हाँ। भगत फरीद जी कहिंदे इहो जे महात्मा दा धरती ते आउणा तिन धन जनेंदी माओ आए सबल से परम दगार अपार आगम बेअंत तों जिन्नी प्रसादा सच चुम्मा पैर मूं जिन्हां ने इहे महापुरशां ने सच नूं पछाणिया उह कहिण लगे मैं इन्हां दे चरणां नूं चुम्मा मैं मूँह दे नाल चुम्मा चरण मूँह दे नाल चरणां नूं बार बार नमस्कार करां इन्हां दे चरणां दे विचों चरणामत लै के आपदा जीवन मरना 84 दा गेड़ा खत्म करां। चुम्मा चरण मूँह तेरी पन्ने खुदाए तू बगसंदगी शेख फरीद खैर दीजै बंदगी। शेख फरीद जी कहते मैनू यह जी महात्मा कोलों ऐ अल्लाह ताला ऐ खुदा ऐ वाहगुरु ऐ राम मेरे ते कृपा कर मैनू यहो जी महात्मा की शरण दे विच भेज जिहड़े आप पहुंचे होण और मैनू भी रस्ता विखालण। अज कलयुग का समय आप जी ने 19 तरीक नूं धन गुरु नानक देव महाराज जी के प्रकाश दिहाड़े मनाए ने। उन्हां दा वड्डा सपुत्र धन धन बाबा श्री चंद्र महाराज जी जिन्हां ने उदासी मत धारण किया जमदिया के सिर ते भगवान शंकर दीआं बख्शियां होईआं सुनहरी जटावां कन्न दे विच जमदिया ने मुंडा वो अवतार उन्हां दे सुपुत्रां वल्लों
ਇਹ ਜੋ ਡੇਰਾ ਸਾਹਿਬ ਨੇ ਉਦਾਸੀ ਸੰਪਰਦਾਇ ਉਹਨਾਂ ਵੱਲੋਂ ਚਲਾਈ ਗਈ ਭਾਈ ਕਮਲਦਾਸ ਜਿਹਨੂੰ ਕਮਲੀਆ ਵੀ ਕਹਿੰਦੇ ਨੇ ਉਹਨਾਂ ਦੇ ਮੋਢਿਆਂ 'ਤੇ ਬਹਿ ਕੇ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਜਾਇਆ ਕਰਦੇ ਕਸ਼ਮੀਰ ਦੇ ਨਵਾਬ ਦਾ ਪੁੱਤਰ ਚੜ੍ਹਾਈ ਕਰ ਗਿਆ ਧੰਨ ਧੰਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਕਸ਼ਮੀਰ ਦੇ ਵਿੱਚ ਪਹੁੰਚੇ ਹੋਏ ਸਨ ਨਵਾਬ ਨੇ ਬੜੇ ਕਾਜੀ ਮਲਾਣੇ ਬੁਲਾਏ ਬੜੇ ਯਤਨ ਕੀਤੇ ਬੜੇ ਕੁਰਾਨ ਦੀਆਂ ਆਇਤਾਂ ਹਦੀਸ ਦੇ ਸਿਪਾਰੇ ਬੜੇ ਸੁਣਾਏ ਪਰ ਬੱਚਾ ਜਿਉਂਦਾ ਨਾ ਹੋਇਆ ਪਤਾ ਲੱਗਿਆ ਕਿਸੇ ਵਜ਼ੀਰ ਨੇ ਦੱਸਿਆ ਐ ਰਾਜਨ ਤੇਰੇ ਆ ਸ਼ਹਿਰ ਦੇ ਅੰਦਰ ਇੱਕ ਖੁਦਾ ਨੂੰ ਮਿਲਿਆ ਹੋਇਆ ਜਮਨ ਜਦੀ ਜਟਰਾਂ ਧਾਰੀ ਤੇੜ ਕੇ ਲਕੱਲਾ ਨਗੋਟਾ ਸਰੀਰ ਦੇ ਉੱਤੇ ਬਹੂਤੀ ਮਰੀ ਹੈ ਤੇਰੇ ਸ਼ਹਿਰ ਦੇ ਵਿੱਚ ਆਇਆ ਤੂੰ ਕਿਹਨੂੰ ਭਾਲਦਾ ਫਿਰਦਾ ਇਹ ਕਾਜੀ ਮਿਲਾਣੇ ਇਹ ਤਾਂ ਮਾਇਆ ਕਾਰਨ ਵਿਦਿਆ ਵੇਚੇ ਜਨਮ ਅਵਿਰਥਾ ਜਾਈ ਵਿਆਸ ਨਾਥ ਸੁੱਖੋ ਕਹਿੰਦੇ ਪੁੱਛੋ ਜਾਈ ਬਾਣੀ ਕਹਿੰਦੀ ਹੈ ਇਹ ਤਾਂ ਵਿਦਿਆ ਕਾਰਨ ਮਾਇਆ ਵੇਚਣ ਵਾਲੇ ਨੇ ਇਹਨਾਂ ਤੋਂ ਕੀ ਚਾਹੁੰਦੇ ਧੰਨ ਧੰਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦੇ ਚਰਨਾਂ 'ਚ ਜਾ ਕੇ ਨਮਸਕਾਰ ਕੀਤੀ ਗਰੀਬ ਨਿਵਾਜ ਸਾਡੇ ਰਾਜੇ ਦਾ ਇਕਲੌਤਾ ਬੇਟਾ ਅਕਾਲ ਚਲਾਣਾ ਕਰ ਗਿਆ ਰਾਜਾ ਬੜਾ ਧਰਮੀ ਹੈ ਆਪ ਕਿਰਪਾ ਕਰੋ ਮਹਿਲਾਂ ਚੱਲੋ ਚੱਲ ਕੇ ਬੱਚੇ 'ਤੇ ਕਿਰਪਾ ਕਰੋ ਜੇ ਆਪ ਜੀ ਦੀ ਸਮਝ ਵਿੱਚ ਆਏ ਤਾਂ ਬੱਚੇ ਨੂੰ ਸਵਾਸ ਬਖਸ਼ੋ ਸਮਾਂ ਮੇਰਾ 1-2 ਮਿੰਟ ਰਹਿ ਗਿਆ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਬਾਬਾ ਕਮਲਦਾਸ ਜੀ ਦੇ ਕਹਿੰਦੇ ਚਲੋ ਆਏ ਹਾਥੀ ਲੈ ਕੇ ਹਾਥੀ 'ਤੇ ਸਜੋ ਕਹਿੰਦੇ ਆ ਸਾਡੀ ਕਮਲੀ ਹਾਥੀ 'ਤੇ ਧਰ ਦਿਓ ਅਸੀਂ ਫੇਰ ਚੜ੍ਹਦੇ ਹਾਂ ਜਿਉਂ ਹੀ ਕਮਲੀ ਧਰੀ ਯਾਨੀ ਨਰੈਣ ਸਿੰਘ ਮਜੰਗਾ ਵਾਲਾ ਲਿਖਦਾ ਕਹਿੰਦਾ 1.5-1.5 ਫੁੱਟ ਹਾਥੀ ਧਰਤੀ ਦੇ ਵਿੱਚ ਧੱਸ ਗਿਆ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਕਹਿਣ ਲੱਗੇ ਇਹ ਤੇਰਾ ਹਾਥੀ ਸਾਡੀ ਕਮਲੀ ਨਹੀਂ ਚੱਕ ਸਕਿਆ ਤੂੰ ਲੈ ਕੇ ਚੱਲ ਮੈਂ ਆਇਆ ਤੇਰੇ ਮਹਿਲਾਂ ਦੇ ਵਿੱਚ ਬਾਬੇ ਕਮਲਦਾਸ ਦੀ ਕਰੀ ਸਵਾਰੀ ਪਹੁੰਚੇ ਕਸ਼ਮੀਰ ਦੇ ਬਾਦਸ਼ਾਹ ਦੇ ਮਹਿਲਾਂ ਦੇ ਅੰਦਰ ਰੋਣ ਬੈਣ ਪੈ ਰਹੇ ਨੇ ਕਹਿੰਦੇ ਕਿਸੇ ਕਾ ਬੱਚਾ ਜਿਹੜੇ ਮੰਜੇ 'ਤੇ ਪਾਇਆ ਸੀ ਇਸਲਾਮ ਧਰਮ ਵਾਲੇ ਮੰਜੇ ਤੋਂ ਥੱਲੇ ਲਾਹ ਕੇ ਜਾਂ ਕੋਈ ਬੰਦਾ ਮ੍ਰਿਤੂ ਹੋ ਜਾਏ ਉਹਨੂੰ ਮੰਜੇ 'ਤੇ ਨਹੀਂ ਰੱਖਦੇ ਧਰਤੀ 'ਤੇ ਲਟਾ ਦਿੰਦੇ ਨੇ ਧਰਤੀ 'ਤੇ ਲਟਾਇਆ ਪਿਆ ਬਾਬਾ ਸ੍ਰੀ ਚੰਦਰ ਜੀ ਮਹਾਰਾਜ ਸਿਰ ਵੱਲ ਬੈਠੇ ਕਹਿੰਦੇ ਰਾਮ ਬੋਲ ਉਹ ਬੋਲਿਆ ਨਾ ਦੁਬਾਰੇ ਫਿਰ ਕਿਹਾ ਉਹ ਬੱਚੇ ਰਾਮ ਬੋਲ ਤੀਜੀ ਵਾਰ ਕਹਿਣ ਦੀ ਦੇਰ ਸੀ 3 ਜਨਮਾਂ ਦੇ ਪਿਛਲੇ ਪਰਮ ਕਰਮ ਅਗਲੇ ਕਰਮ ਔਰ ਜਿਹੜੇ ਭਵਿੱਖਤ ਕਰਮ ਤਿੰਨੇ ਕੱਟ ਦਿੱਤੇ ਜਿਵੇਂ ਭਗਤ ਕਬੀਰ ਜੀ ਨੇ ਇੱਕ ਕੋੜੀ ਨੂੰ ਕਿਹਾ ਸੀ ਲੋਈ ਨੇ ਤੈਨ ਮਰੀ ਰਾਮ ਕਹਿੰਦੇ ਭਗਤ ਕਬੀਰ ਜੀ ਕਹਿੰਦੇ ਨਾਰਾਜ਼ ਹੋ ਗਏ ਲੋਈ ਨਾਲ ਕਹਿੰਦੇ ਰਾਮ ਇੰਨਾ ਸੱਚਦਾ ਹੈ 3 ਵਾਰੀ ਕਹਾਉਣੀ ਹੈ ਇਹ ਤਾਂ 1 ਵਾਰੀ ਕਹਾਏ ਲੋੜ ਹੈ ਸਾਡੇ 'ਤੇ ਅਸਰ ਕਾਹ 'ਤੇ ਨਹੀਂ ਹੁੰਦਾ ਕਈਆਂ ਨੂੰ ਲੰਘਿਆ ਸਦੀਆਂ ਲੰਘੀਆਂ ਕਿਉਂ 50-50 ਸਾਲ ਦੇ ਮੈਂ ਦੇਖਿਆ ਵੀ ਗੁਰਦੁਆਰਿਆਂ 'ਚ ਮੱਥੇ ਟੇਕਦੇ ਨੇ ਡੇਰਿਆਂ ਜਾਂਦੇ ਨੇ ਮਸਜਿਦਾਂ ਜਾਂਦੇ ਨੇ ਮੰਦਰਾਂ ਜਾਂਦੇ ਨੇ ਆਸਰ ਕਿਉਂ ਨਹੀਂ ਜਾਂ ਬਾਹਰ ਨਿਕਲਦੇ ਨੇ ਚੁਗਲੀ ਬਾਹਰ ਨਿਕਲਦੇ ਨੇ ਇੱਕ ਦੂਜੇ ਦੀ ਨਿੰਦਿਆ ਕਹਿੰਦੇ ਅਗਲੇ ਦੀ ਮੱਝ ਚਲੀ ਜਾਏ ਮੇਰਾ ਧਨਿਆਰਾ ਵੱਗ ਜੂ ਕੋਈ ਗੱਲ ਨਹੀਂ ਆਹ ਹਾਲ ਅੱਜ ਸੰਸਾਰ ਦਾ ਹੋਇਆ ਧੰਨ ਧੰਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਨੇ ਉਸ ਨਵਾਬ ਦੇ ਪੁੱਤਰ ਨੂੰ ਜਿੰਦਾ ਕੀਤਾ ਇੰਨੀ ਚੜ੍ਹ ਮੱਚੀ ਕਸ਼ਮੀਰ ਦੇ ਅੰਦਰ ਦੁਨੀਆ ਹਾਰ ਲੈ ਕੇ ਬਾਬੇ ਸ੍ਰੀ ਚੰਦਰ ਦੇ ਸਵਾਗਤ ਨੂੰ ਜਦ ਗੇਟ 'ਤੇ ਬਾਹਰ ਨਿਕਲਣ ਲੱਗੇ ਧੱਕਾ ਪੈਣ ਲੱਗ ਗਿਆ ਸੰਗਤਾਂ ਦਾ ਕਿ ਖੁਦ ਪਰਮੇਸ਼ਰ ਖੁਦ ਅੱਲਾ ਇਹ ਧਰਤੀ 'ਤੇ ਆਇਆ ਜਿਹਨੇ ਇੱਕ ਸਾਡੇ ਬਾਦਸ਼ਾਹ ਦਾ ਪੁੱਤਰ ਜਿੰਦਾ ਕੀਤਾ ਆਓ ਉਹ ਗੱਦੀ ਉਹ ਮਹਾਤਮਾ ਉਹ ਸੰਪਰਦਾਇ ਦੇ ਮੁਖੀ
ਉਹਨਾਂ ਮਹਾਂਪੁਰਸ਼ਾਂ ਨੇ ਧੰਨ ਧੰਨ ਸਵਾਮੀ ਆਤਮ ਆਨੰਦ ਮਹਾਰਾਜ ਜੀ ਜਿਨ੍ਹਾਂ ਦਾ ਬੜੀ ਰਹਿਮਤ ਹੈ ਮਾਲਕ ਦੀ, ਮੇਰੇ ਪਰਮ ਮਿੱਤਰ ਵੀ ਨੇ ਔਰ ਮੇਰੇ ਤੋਂ ਵੱਡੇ ਵੀ ਨੇ, ਸਵਾਮੀ ਰਮੇਸ਼ਰ ਆਨੰਦ ਮਹਾਰਾਜ ਜੀ ਰਣੀਆਂ ਵਾਲੇ, ਇਹਨਾਂ ਦਾ ਵੀ ਕੁਟਾਨ ਕੁਟਾ ਦਾ ਧੰਨਵਾਦ ਮੇਰੀ ਨਿਗਾਹ ਪਏ ਨੇ। ਮੇਰੇ ਚਾਚਾ ਗੁਰੂ ਜੀ ਸਵਾਮੀ ਗੋਬਿੰਦਗਿਰੀ ਮਹਾਰਾਜ ਟਿਕਲਾਹਾ ਔਰ ਸਵਾਮੀ ਹਰਬੰਸਪੁਰੇ ਵਾਲੇ ਭਜਨ ਦਾਸ ਜੀ, ਉਹ ਵੀ ਮੇਰੇ ਮਿੱਤਰ ਨੇ। ਆਓ ਅਗਲਾ ਪ੍ਰੋਗਰਾਮ ਸਟੇਜ ਸਕੱਤਰ ਸਾਹਿਬ ਦੱਸਣਗੇ। ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰਨ ਜਹਾਨ ਤੇਰੀ, ਸਭ ਤੇ ਵੱਡਾ ਸਭ ਗੁਰੂ ਨਾਨਕ, ਜਿਨ ਕਲ ਰਾਖੀ ਮੇਰੀ, ਕਬੀਰ ਮਨ ਨਿਰਮਲ ਹੁਆ, ਜੈਸੇ ਗੰਗਾ ਨੀਰ ਪਾਛੇ ਲਾਗਿਓ ਹਰ ਫਿਰੇ, ਕਹਿਤ ਕਬੀਰ ਕਬੀਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਨਿੱਘੀ ਗੋਦ ਦਾ ਆਨੰਦ ਮਾਣ ਰਹੀ ਸਟੇਜ 'ਤੇ ਵਿਰਾਜਮਾਨ ਸੰਤ ਮਹਾਂਪੁਰਸ਼ ਸਤਿਗੁਰਾਂ ਦੇ ਸਨਮੁੱਖ ਜੁੜ ਬੈਠੀ ਗੁਰੂ ਪਿਆਰ ਦੀ ਸਾਧ ਸੰਗਤ, ਬੜਭਾਗੇ ਹੋ ਬੜਭਾਗੇ ਹੀ ਸਾਧ ਸੰਗਤ ਪ੍ਰਾਪਤ। ਅੱਜ ਜਿਸ ਤਰ੍ਹਾਂ ਕਿ ਸੰਤ ਨਿਰਪਾਲ ਦਾਸ ਜੀ ਮਹਾਰਾਜ ਜੀ ਨੇ ਤੁਹਾਨੂੰ ਦੱਸਿਆ ਕਿ ਪਰਮ ਸਤਿਕਾਰ ਜੋ ਸਵਾਮੀ ਆਤਮਾਨੰਦ ਜੀ ਮਹਾਰਾਜ, ਜਿਹੜੇ ਕਿ ਸਾਲ ਦੇ ਵਿੱਚ ਦੋ ਤਿੰਨ ਵਾਰੀ ਸੰਤ ਸਮਾਗਮ ਕਰਵਾਉਂਦੇ ਹਨ ਆਪਣੇ ਗੁਰੂ ਜਨਾਂ ਦੀ ਯਾਦ ਦੇ ਵਿੱਚ, ਔਰ ਇਹਨਾਂ ਦਾ ਜਿਹੜਾ ਸੁਭਾਅ ਹੈ ਬੜਾ ਹੀ ਸੀਤਲ, ਬੜਾ ਹੀ ਨਿਮਰਤਾ ਦੇ ਪੁੰਜ, ਕਿਉਂਕਿ ਸੰਤਾਂ ਮਹਾਂਪੁਰਸ਼ਾਂ ਦਾ ਜਿਹੜਾ ਸੰਸਾਰ ਦੇ ਵਿੱਚ ਆਉਣਾ ਹੁੰਦਾ ਹੈ, ਧੰਨ ਧੰਨ ਬੰਦੀ ਛੋੜ ਸਤਿਗੁਰੂ ਈਸ਼ਵਰਦਾਸ ਜੀ ਮਹਾਰਾਜ ਕਹਿੰਦੇ ਨੇ, ਸੰਤ ਆਏ ਕਿ ਇਸ ਜਹਾਨ ਅੰਦਰ ਪਾਪੀ ਜੀਵਾਂ ਨੂੰ ਪਾਰ ਲੰਘਾਉਂਦੇ ਹਨ, ਸ਼ਰਨ ਆਏ ਨੂੰ ਗੁਰੂ ਜੀ ਰੱਖ ਲੈਂਦੇ, ਗਿਆਨ ਜੋਗ ਦਾ ਰੰਗ ਚੜ੍ਹਾਉਂਦੇ। ਕਿਉਂਕਿ ਇਹਨਾਂ ਮਹਾਂਪੁਰਸ਼ਾਂ ਦੀ ਸ਼ਰਨ ਵਿੱਚ ਜੋ ਵੀ ਆ ਜਾਂਦਾ ਹੈ, ਸੰਤ ਸ਼ਰਨ ਜੋ ਜਨ ਬੜੇ ਸੋ ਜਨ ਉਦਰਨ ਹਾਰ, ਸੰਤ ਕੀ ਨਿੰਦਿਆ ਨਾਨਕਾ ਬਹੁਰ ਬਹੁਰ ਅਵਤਾਰ। ਜਿਨ੍ਹਾਂ ਨੇ ਵੀ ਅਜਿਹੇ ਮਹਾਂਪੁਰਸ਼ਾਂ ਲਈ ਤੁਹਾਡਾ ਨਗਰ ਬੜਾ ਹੀ ਧੰਨਤਾ ਦੇ ਯੋਗ ਹੈ। ਆਚਾਰੀਆ ਗਰੀਬ ਦਾਸ ਜੀ ਕਹਿੰਦੇ ਹਨ ਕਿ ਜਿਸ ਪਿੰਡ ਵਿੱਚ, ਜਿਸ ਸ਼ਹਿਰ ਵਿੱਚ, ਕਸਬੇ ਦੇ ਵਿੱਚ ਕੋਈ ਸੰਤ ਮਹਾਂਪੁਰਸ਼ ਨਹੀਂ, ਨਾ ਹੀ ਕੋਈ ਜਲ ਦਾ ਪ੍ਰਬੰਧ ਹੋਵੇ, ਕਹਿੰਦੇ ਉੱਥੇ ਰਹਿਣਾ ਨਹੀਂ, ਛੱਡ ਦਿਓ ਉਸਨੂੰ। ਗਰੀਬ ਜਿਸ ਮੰਡਪ ਸਾਧੂ ਨਹੀਂ, ਨਦੀ ਨਹੀਂ ਗੁੰਜਾਰ, ਤਜ ਹੰਸਾ ਉਹ ਦੇਸੜਾ ਜੰਮ ਕੇ ਮੋਟੀ ਮਾਰ। ਇਹ ਨਗਰ ਬਹੁਤ ਹੀ ਧੰਨਤਾ ਦੇ ਯੋਗ ਹੈ, ਜਿੱਥੇ ਕਿ ਕਈ ਸੌ ਸਾਲਾਂ ਤੋਂ ਇਸ ਡੇਰਾ ਸਾਹਿਬ ਦੀ ਸਥਾਪਨਾ ਹੋਈ। ਉਹ ਡੇਰਾ ਜਿਸ ਦੇ ਬਾਰੇ ਸੰਤ ਹਰਬੰਸ ਦਾਸ ਜੀ ਮਹਾਰਾਜ ਨੇ ਦੱਸਿਆ ਸੀ ਕਿ ਉਦਾਸੀਨ ਮੱਤ ਦਾ ਇਹ ਡੇਰਾ ਹੈ, ਬਾਬਾ ਸ੍ਰੀ ਚੰਦ ਮਹਾਰਾਜ ਦਾ ਜੋ ਚਲਾਇਆ ਹੋਇਆ ਇਹ ਭੇਖ ਹੈ, ਅਤੇ ਇੱਥੇ ਅਨੇਕਾਂ ਹੀ ਮਹਾਂਪੁਰਸ਼ਾਂ ਨੇ ਜਪ ਔਰ ਤਪ ਕੀਤਾ। ਸ਼ਾਸਤਰਾਂ 'ਚ ਲਿਖਿਆ ਹੈ ਕਿ ਜਿਸ ਸਥਾਨ ਦੇ ਉੱਪਰ ਬੈਠ ਕੇ ਕੋਈ ਵੀ ਗੁਰਮੁਖ ਪਿਆਰਾ ਜਪ ਤਪ ਕਰਦਾ ਹੈ ਅਤੇ ਕਹਿੰਦੇ ਉਹਦਾ ਪ੍ਰਭਾਵ ਜਿਹੜਾ ਹੈ 10 ਕਿਲੋਮੀਟਰ ਤੱਕ ਹੈ, ਜਦ ਕਿ ਇੰਨੀ ਖਿੱਚ ਪੈ ਜਾਂਦੀ ਹੈ। ਅਤੇ ਐਸੇ ਹੀ ਇਹ ਤੁਹਾਡਾ ਨਗਰ ਹੈ ਜੋ ਕਿ ਧੰਨਤਾ ਦੇ ਯੋਗ ਹੈ। ਜਿਸ ਤਰ੍ਹਾਂ ਕਿ ਮਹਾਰਾਜ ਨੇ ਦੱਸਿਆ ਹੈ ਕਿ ਸਤਸੰਗ ਦੇ ਵਿੱਚ ਅਸੀਂ ਜਦੋਂ ਵੀ ਆਉਂਦੇ ਹਾਂ ਸਾਨੂੰ ਕੋਈ ਨਾ ਕੋਈ ਚੀਜ਼ ਨੂੰ ਗ੍ਰਹਿਣ ਕਰਕੇ ਲੈ ਕੇ ਜਾਣਾ ਚਾਹੀਦਾ ਹੈ। ਮਹੰਤ ਸਵਾਮੀ ਆਤਮਾਨੰਦ ਜੀ ਮਹਾਰਾਜ ਜੀ ਨੇ 48 ਘੰਟੇ ਨਿਰੰਤਰ ਨਾਮ ਬਾਣੀ ਦਾ ਪ੍ਰਵਾਹ, ਕਿਉਂਕਿ ਮਾੜੂ ਗੰਗਾ ਨਾਮ ਕੀ ਸੰਤਨ ਦਈ ਬਹਾਏ, ਪਾਪ ਪਹਾੜੋ ਭੰਨ ਕੇ ਦੀਏ ਸਮੁੰਦ ਮਲਾਏ,
जिस प्रकार भागीरथी गंगा तुसी हरिद्वार वगैरह देखी है जाके बड़ी तेज रफ्तार होंगी है, बड़े बड़े पत्थर बड़े बड़े दरख्तों नू कहते सौन के महीने जाओ तो बहा के लै जाती है, उसी प्रकार ही जिहड़ी महापुरशां ने यह नाम रूपी गंगा स्वामी आत्मानंद जी ने बखाई है 48 घंटे हो गए, माड़ू गंगा नाम की संतन दई बहाए पाप पहाड़ों भन के साडे अनेक ही जन्मां दे कीते हुए जिहड़े पाप हन, तां इस कथा नूं सुन के गुरबाणी नूं सुन के हर की कथा कहानियां कोई मीत सुनावी सहज कथा प्रभु की अति मीठी बिरले काहो नेत्रों दिखी, ते सानू इस तरह के स्थान के उपर आके कुछ ना कुछ ग्रहण करके लैके जाना है एक ही शब्द ही, जिस तरह के साडे परम पूज्य स्वामी आत्मानंद जी महाराज हैं तो इन्हों का 3 दिन का समागम, तो इन्होंने 3 दिन कहा कि भाई एक भी गल न लड़ बन के लैके जाए, ध्यान ना सुनना बीबिया ध्यान देन भाई ध्यान देन, स्वामी जी महाराज का 3 दिन का समागम है तो महाराज ने रोज संगत को कहना मेरा एक भी शब्द लड़ बन के जायो, तो उस नगर का एक बंदा उसने सोचा जा आखिरी दिन है महापुरशां दे प्रवचन सुन जाइए, तो महाराज कहन लगे स्वामी आत्मानंद जी महाराज के भाई किसी भी काम दे विच जल्दी नहीं करनी, सात संगत सारी ही संगत सुन रही थी जिनी भी उत्थे बैठी सी, वो व्यक्ति जो कि आखिरी दिन आया वो अपने घर गया, उसने अपनी दीवार के उपर लिख लिया कि किसी भी काम विच जल्दी ना करो, कई महीने बतीत हो गए, एक दिन उसने घरों बाहर जाना थी किसी रिश्तेदारी विच दूर दराडे वो चला गया, गया हुए तो रिश्तेदारी दूर से उसने रात उत्थे ही पै गई, तो उसके घर के पिछे एक नौजवान लड़की सी ते एक उहदे घरवाली सी, तो सतसंग देवनेत नाल उसी दिन पिंड दे विच एक जगराता सी जागरण सी, ता उसकी बेटी कहन लगी अपनी मां नूं कि माता जी चलो आपां भी जागरण दे विच जाइए, ता उसकी माता कहन लगी बेटी तू नौजवान है रात का समय है लोग की कहेंगे कि नेरे विच कुड़ी नूं लई फिरदी है तू रहन दे, बुढ़ी बड़ी समझदार सी लड़की ओह, उसने अपने फटाफट जो मां ने शब्द कहा ना अपने डैडी वाले पिता जी वाले कपड़े पाले और परने का मड़ासा जब लिया कहते मम्मी हूं ठीक है हूं तो नहीं मैनू कोई पछाणूगा मैं कौन है, ध्यान ना सुनियो तुसी अपना जरूरी कीमती समा कढ के आए हो, अगर फिर भी आके तुसी स्वामी आत्मानंद महाराज के स्थान के उपर आके कोई चीज नू लड़ बन के नहीं ना गए, तुहाडा यह समा बेकार गया, साडे गुरु महाराज कहते सी कि सत्संग दे विच ना जाओ एक ही दोष है, अगर सत्संग दे विच जाके तुसी विधि पूर्वक सत्संग नू नहीं सुनिया तो तुहानू 36 प्रकार के दोष लगनगे, टाइम की घाट है तुहानू दस भी सकते हैं कौन कौन से दोष हैं, तरो ध्यान जदों उस लड़की ने कपड़े पाए तो माता को जवाब ना रहा, माता कहती चल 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 पिया मामा धियां जगराता सुन वास्ते गेट बंद किया, सवेर के 4 बजे जागरण की समाप्ति हुई तो दोनों मामा धियां ना अपने घर में आ रही हैं, बूहा खोलिया अंदर बड़िया तो गेट लगा दिता लेकिन वह कुंडी लगानी भुल गई, दोनों ने सोचा चलो अद्धा पौना घंटा घंटा सौ लिए सवेरे फिर उठ के काम करना है,
ਤਾਂ ਜਦ ਨੂੰ ਉਹ ਘਰ ਦਾ ਜਿਹੜਾ ਮਾਲਕ ਸੀ ਸਾਧ ਸੰਗਤ ਉਹ ਵੀ ਕਿਤੇ ਰਾਤੀ ਚੱਲ ਪਿਆ। ਉਹ ਜਦੋਂ ਆਇਆ ਘਰੇ ਤਾਂ ਬੂਹਾ ਖੁੱਲ੍ਹਾ, ਹਵਾ ਨੇ ਕਿਤੇ ਚੱਲੀ, ਹਵਾ ਨਾਲ ਗੇਟ ਖੁੱਲ੍ਹ ਗਿਆ। ਤਾਂ ਜਦੋਂ ਗੇਟ ਖੁੱਲ੍ਹਾ ਦੇਖਿਆ ਉਸਨੇ ਸੋਚਿਆ ਉੱਠ ਖੜੀ ਹੋਣੀ ਹੈ ਮੇਰੇ ਘਰ ਵਾਲੀ। ਜਦੋਂ ਅੰਦਰ ਗਿਆ ਤਾਂ ਜਿਹੜਾ ਉਹਦਾ ਮਿੰਜਾ ਸੀ ਨਾ, ਉਸ ਮਿੰਜੇ ਦੇ ਉੱਪਰ ਉਹ ਕੁੜੀ ਦਾ ਮੂੰਹ ਤਾਂ ਢੱਕਿਆ, ਦੀ ਬਾਂਹ ਸੀ ਬਾਹਰ। ਉਹਨੇ ਸੋਚਿਆ ਇਹ ਕਿਹੜਾ ਬੰਦਾ ਪਿਆ ਮੇਰੇ ਮਿੰਜੇ ਦੇ ਉੱਪਰ, ਔਰ ਗੇਟ ਵੀ ਖੁੱਲ੍ਹਾ। ਦਿਮਾਗ ਵਿੱਚ ਕਈ ਪ੍ਰਕਾਰ ਦੇ ਖਿਆਲ ਆਉਣੇ ਸ਼ੁਰੂ ਹੋ ਗਏ। ਉਸਦਾ ਧਿਆਨ ਉਸ ਕੰਧ ਵੱਲ ਗਿਆ ਜਿੱਥੇ ਉਹ ਲਿਖਿਆ ਹੋਇਆ ਸੀ ਕਿ ਕਿਸੇ ਵੀ ਕੰਮ ਦੇ ਵਿੱਚ ਜਲਦੀਬਾਜ਼ੀ ਨਹੀਂ ਕਰਨੀ। ਉਸਨੇ ਉਹ ਲਾਈਨ ਪੜ੍ਹੀ ਤਾਂ ਉਹਨੇ ਸੋਚਿਆ ਪਹਿਲਾਂ ਮੈਂ ਕਿਹਾ ਜਿਹੜਾ ਗੇਟ ਹੈ ਨਾ, ਜਿਹੜਾ ਬੂਹਾ ਹੈ, ਇਸ ਨੂੰ ਲਗਾ ਆਵਾਂ, ਜੇ ਬੰਦਾ ਕੋਈ ਗਲਤ ਹੋਇਆ ਤਾਂ ਭੱਜੂਗਾ ਤਾਂ ਨਹੀਂ, ਪਹਿਲਾਂ ਗੇਟ ਤਾਂ ਬੰਦ ਕਰ ਲਈਏ ਫਿਰ ਦੇਖਦੇ ਹਾਂ। ਤਾਂ ਸਾਧ ਸੰਗ ਉਹ ਗੇਟ ਬੰਦ ਕਰਕੇ ਆਇਆ ਕੁੰਡੀ ਲਗਾ ਕੇ, ਉਹ ਇੰਨੇ ਨੂੰ ਲੜਕੇ ਆਪਣੇ ਆਪ ਹੀ ਉੱਠ ਖੜੇ ਕਿਉਂਕਿ ਟਾਈਮ ਹੋ ਗਿਆ। ਉਹਨੇ ਸੋਚਿਆ ਬੇਟਾ ਕਿ ਤੂੰ ਕੁੜੀ ਅੱਜ ਮੰਥਣਾ ਦਵਿੰਦਰ। ਉਹ ਕਹਿੰਦੇ ਕਿਉਂ ਪਿਤਾ ਜੀ? ਉਹ ਕਹਿੰਦੇ ਤੇਰੇ ਆ ਕੱਪੜੇ, ਤੂੰ ਕਿਹਾ, ਉਹਨੇ ਸਾਰੀ ਹਿਸਟਰੀ ਦੱਸੀ। ਕਹਿੰਦੇ ਮੈਂ ਤਾਂ ਸੋਚਿਆ ਕੋਈ ਗੈਰ ਬੰਦਾ ਪਿਆ ਇੱਥੇ, ਇਹ ਮਹਾਂਪੁਰਸ਼ਾਂ ਦੀ ਪੰਕਤੀ ਲਿਖੀ ਹੋਈ ਜੋ ਕਿ ਮਹਾਂਪੁਰਸ਼ਾਂ ਨੇ ਸਵਾਮੀ ਆਤਮਾ ਨੰਦ ਜੀ ਮਹਾਰਾਜ ਕਹਿੰਦੇ ਕਿ ਭਾਈ ਕਿਸੇ ਕੰਮ 'ਚ ਜਲਦੀਬਾਜ਼ੀ ਨਹੀਂ ਕਰਨੀ, ਸੋਚੋ ਸਮਝੋ, ਗਰੀਬ ਸਮਝ ਵਿਚਾਰੇ ਜਾਗਣਾ, ਸਮਝ ਵਿਚਾਰੇ ਚਾਲ। ਵਿਚਾਰੇ ਗਰੀਬ ਦਾਸ ਜੀ ਕਹਿੰਦੇ ਕਿ ਮਹਾਂਪੁਰਸ਼ਾਂ ਦਾ ਜਿਹੜਾ ਮੈਂ ਸ਼ਬਦ ਸੀ ਨਾ ਲੜ ਬੰਨ ਕੇ ਲਿਆਇਆ ਸੀ, ਉਹ ਅੱਜ ਮੇਰੇ ਘਰ ਨੂੰ ਬਚਾ ਗਿਆ, ਬਰਬਾਦ ਹੋ ਜਾਣੇ ਨੇ ਨਹੀਂ ਤਾਂ ਮੇਰੇ ਘਰ ਨਹੀਂ। ਅਤੇ ਕਹਿਣ ਦਾ ਭਾਵ ਹੈ ਮਹਾਂਪੁਰਸ਼ ਸਾਲ ਦੇ ਵਿੱਚ ਮੈਨੂੰ ਇੰਨਾ ਕੁ ਤਾਂ ਪਤਾ ਕਿ ਸ਼ਾਇਦ 3 ਪ੍ਰੋਗਰਾਮ ਮਨਾਉਂਦੇ ਨੇ, ਵੱਧ ਮਨਾਉਂਦੇ ਤਾਂ ਮੈਨੂੰ ਪਤਾ ਨਹੀਂ। ਤਾਂ ਤੁਸੀਂ ਸਾਲ ਦੇ ਵਿੱਚ 3 ਗੱਲਾਂ ਤਾਂ ਇੱਕ ਤਾਂ ਗੱਲ ਬੰਨੋ, ਇੱਕ ਵੀ ਜਿਹੜੀ ਗੱਲ ਬਣ ਲਈ ਤੁਹਾਡੀ ਤਾਂ ਜ਼ਿੰਦਗੀ ਉਹ ਤੁਹਾਡੇ ਕੰਮ ਆਵੇਗੀ। ਇਹ ਨਹੀਂ ਕਿ ਅਸੀਂ ਕਿਸੇ ਦੀ ਚੁਗਲੀ ਕਹੀ ਸੋਚਦੇ, ਚਲੋ ਵੀ ਉੱਥੇ ਟਾਈਮ ਹੋਊਗਾ ਸੱਸ ਨੂੰ ਵੀ, ਨੂੰਹ ਨੂੰ ਵੀ, ਹੋਰ ਨੂੰ ਵੀ, ਹਾਂ ਵੀ ਕੀ ਹੋਇਆ ਜੀ, ਉਹਦੀ ਕੁੜੀ ਲੜਕੇ ਆਈ ਹੈ, ਉਹਦੀ ਨੂੰਹ ਰੋਟੀ ਨਹੀਂ ਪੁੱਛਦੀ, ਐਂ ਨਹੀਂ ਪੁੱਛਦੀ। ਇਹ ਗੱਲਾਂ ਕਰਨ ਨੂੰ ਸਾਡੇ ਜਿਹੜੇ ਧਾਰਮਿਕ ਕੇਂਦਰ ਨੇ ਨਹੀਂ ਹੁੰਦੇ। ਇੱਥੇ ਸੇਵਾ ਕਰੋ, ਆ ਕੇ ਸਿਮਰਨ ਕਰੋ, ਸੋਈ ਘੜੀ ਵਿੱਚ ਲੇਖੇ ਜੋ ਜਾਜ ਸਾਈਂ ਦੀ ਵਿੱਚ ਗੁਜ਼ਰੇ ਪੈਂਦੀ ਮੁਜਰੇ, ਉਹੀ ਸਾਡੀ ਘੜੀ ਲੇਖੇ ਵਿੱਚ ਗਿਣੀ ਜਾਣੀ ਹੈ ਜੋ ਉਸ ਉਹ ਘੜੀ ਸਾਡੀ ਉਸ ਮਾਲਕ ਦੀ ਜਾਜ ਦੇ ਵਿੱਚ ਆਵੇ, ਕਿਉਂਕਿ ਸਮਾਂ ਬਹੁਤ ਹੋ ਚੁੱਕਿਆ ਹੈ। ਇੰਨਾ ਕੁਛ ਕਹਿੰਦਾ ਹੋਇਆ ਦਾਸ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹੈ ਅਤੇ ਸਵਾਮੀ ਜੀ ਮਹਾਰਾਜ ਦਾ ਬਹੁਤ ਬਹੁਤ ਕੋਟਨ ਕੋਟ ਧੰਨਵਾਦ, ਔਰ ਬਾਬਾ ਸ਼੍ਰੀ ਜਾਨੀ ਜੀ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਮਹਾਰਾਜ ਆਪਣੇ ਇਹਨਾਂ ਹੰਸਾਂ ਨੂੰ ਇਸੇ ਪ੍ਰਕਾਰ ਹੀ ਚੜ੍ਹਦੀ ਕਲਾ 'ਚ ਰੱਖੋ। ਗਰੀਬ ਪੰਜਾ ਦਸ ਕਬੀਰ ਕਾ ਸਿਰ ਪਰ ਰਾਖੋ, ਹੰਸ ਜਮ ਕਿੰਕਰ ਚਾਂਪੇ ਨਹੀਂ ਉਧਰ ਜਾਤ ਹੈ ਵਸਦੇ। ਵਾਹਿਗੁਰੂ ਸਾਹਿਬ, ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹਾਂ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗਠਾਲਾ ਵਿਖੇ ਡੇਰਾ ਕੁਟੀਆ ਸਾਹਿਬ ਵਿਖੇ ਸੰਤ ਕੇਵਲਾਨੰਦ ਜੀ ਦੀ 56ਵੀਂ ਵਰਸੀ ਬੜੀ ਧੂਮਧਾਮ ਨਾਲ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਈ ਗਈ। ਇਸ ਵਿੱਚ ਬਹੁਤ ਦੂਰੋਂ ਦੂਰੋਂ ਸੰਤ ਮਹਾਤਮਾ ਪੁੱਜੇ ਨੇ, ਉਹਨਾਂ ਦਾ ਅਸੀਂ ਬਹੁਤ ਪਿੰਡ ਵੱਲੋਂ ਸਵਾਮੀ ਜੀ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਵਰਸੀ 'ਤੇ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
अज पिंड कुठाला विखे कुटिया साहब विखे महंत आत्मानंद जी की सरप्रस्ती हेठ नगर निवासियों वनियों इलाका निवासियों वनियों संत बाबा केवलानंद जी की 56वीं बरसी नूं मुख रखदिया होया परसों रोज तो लै करके श्री अखंड पाठ साहिब प्रारंभ सन जिन्हां दे अज भोग पाए गए दूरों दूरों महापुरश महामंडलेश्वर पहुँचे जिन्हां दे प्रवचन सुन के सारिया संगत ने आनंद माणिया दूरों दूरों इलाके दे विचों संगत पहुँचियां सारिया संगत का महंतों का संतों का नगर निवासियों वालों गद्दी नछीन महंत आत्मानंद जी वालों बहुत बहुत धन्यवाद किया जाता है सारिया संगत जीओ आए आख्या जाता है वाहिगुरू जी का खालसा श्री वाहिगुरू जी की फतेह।